अपने ग्रीनरी अगे प्रमोट कर दे देखो। सो गाइस साफ सफाई तो पहला भाई ने इत्थे सारे पासे पानी मारिया ते मतलब तुसी समझ सकदे हो भाई साडे किन्ने नाइस परसन है। सूरज कुमार यादव भगत अरे हाँ गाइस कैसे हो सब लोग। मैं नहा रहा हूँ आज कम से कम 10 साल बाद। ओले मैं गिर गया। रोक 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 ओ भाई की होया तू भाई जीओ की जीत की ली करी जदे भाई भाई नु नवा दो एक मिनट मलना दे। अरे यार बड़े छोड़ दे मुझे बड़े दो लत्ता फड़ियो लत्ता बड़ा फाड़ दिया। अरे यार मैं जबरदस्ती मत करो तुम दोनों भाई। अरे मोटे बस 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 अरे मोटे छोड़ मेरे को गुदगुद हो रही है। सफाइया हो रही है। छोटू लगा हुआ है वाइपर मारन सूरे भाई पानी मारन गड्डी साडी सूरे भाई ने धोती है। अरे यार बस कर यार कितना नहीं लाएगा कभी खुद इतना नहीं आया है। ठंडे ठंडे पानी से नहाना चाहिए गाना आए या ना आए नहाना चाहिए। अरे बन के आई यार ऊपर साडे एंसू ने खड़ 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 सारे पास ने खड़ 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 करना ने भाई छाती मार ले। अच्छा चल यार थैंक यू सो मच मेरे को साफ सुथरा बनाने के लिए। ऊपर करके ना लंबा पै जा लंबा पै बस। ओए की करदा बे पागल हूं बड़ा छाती पीछे रोक तो आहो ओनू चक चक के मारन डे। चलो बस हो गई साफ सफाई एनू उत्ते बाना धुप्पे गाड़ी बाहर नहीं निकलेगी जैसे मर्जी करो साफ हमें नहीं पता। इसके नीचे गाड़ी के लेट लेट के वेपर मारो। नहीं यो पानी भी मारा यार। नाइस माइंड यार फटफड़ कर दी भाई ने स्कूटरी भी धोती भाई ने गड्डी भी धोती फिर खुद नाते भाई ना छोटे घर वाईफाई चलना बंद हो गया क्योंकि एडी हुंदा छत ते छत ते वाईफाई दी तारा ते एडी ने मेरे हिसाब नाल कोई तार करती है मतलब तोड़ तोड़ देती है तार तो हूँ वाईफाई वाले बुलावे कल ठीक कराने लई। सो आप आए थे इधर प्लस आप लड्डू भी नवाना एडी भी नवाना से वाईफाई मैं क्या चलो कल ही जन्ने वाईफाई भी चला लेंगे थोड़ा बहुत होर कोई प्लैन नहीं है सी, बस यही प्लैन से बाकी ये गड्डी तो आप रीसेंटली तो भैया तुम देखिए ना ब्लॉग के तो कल का चैलेंज तुम्हें कितना लगा प्लीज मैं कमेंट बॉक्स दसियो। तो सुरे भाई कोई गलबात सुना दो यार गेट नहीं खुलता उधर लगे गेट भाई एक गेट इधरों है एक अंदरों है अंदरों लगा होना ना आहो अंदरों लाया से मैं लाया आवाजा मारन दे रुको देख के आने भैया भैया दरवाजा बंद है दरवाजा खोलते हैं सबर रखिए खोलते हैं कहाँ पर है वो अभी ठंडा है तो वो काटेगा ही। लड्डू अंशु सच उत्ते खोल ओनू फटाफट दरवाजा दो मिनट डेडी थले रख के लोग खोल दे। सो यार मेनू लगता जाना पैना सारे काम मेरे को ही करवाते घर के इसको इधर इधर मेरी बात सुन उधर से आ जाना मैं इधर से जा रहा हूँ कुंडा लगा ले कुंडा लगा इधर इसको कुंडा लगाना सो गाइस तो देखो व्यू कितना बढ़िया यार वाओ आज तक क्लाउडी क्लाउडी हो रखा मौसम नाइस आ। चलो हूँ आप चलिए थले मैनू तो समझ नहीं आता मैं कभी मैं उत्ते जाना मैं कभी थले आना मैं कभी उत्ते थले यार ये देखो मेरे बूट सत्यानाश सत्यानाश हो रखे। सूरज भाई कोई गलबात सुनाओ यार इधर आ गए सारे जने इंतजार कर रहे ताडा गड्डी आ जानी तां मैं आ गया भाई गड्डी च आ गया और भाई की हाल है बहुत जने ने मिस किया तुहानू इवन इवन आप भी 10 हफ्ता 10 दिन व्लॉग व्लूग नहीं पाए ते हुण आप 2 दिन हो गए कंटिन्यू आ वाह
2 ਦਿਨਾਂ ਨੂੰ ਆਪਾਂ 2 ਸਾਲਾਂ ਚ ਕਨਵਰਟ ਕਰ ਦੇਣਾ, 2 ਸਾਲਾਂ ਨੂੰ ਆਪਾਂ 20 ਸਾਲਾਂ ਚ ਕਨਵਰਟ ਕਰਨਾ, 20 ਸਾਲਾਂ ਨੂੰ ਆਪਾਂ 2 ਲੱਖ ਸਾਲਾਂ ਚ ਕਨਵਰਟ ਕਰਨਾ। ਇੰਨੀ ਭਾਵੇਂ ਜਿੰਦੇ ਰਹੀਏ ਨਾ ਰਹੀਏ, ਪਰ ਆਪਾਂ ਕਰਨਾ ਸਾਡੀਆਂ ਯਾਦਾਂ ਜਿੰਦੀਆਂ ਰਹਿਣਗੀਆਂ। ਕਿਆ ਬਾਤ, ਆਉਣ ਵਾਲੀ ਜਨਰੇਸ਼ਨ ਤੁਹਾਡੇ ਭਰਾ ਨੂੰ ਦੇਖੂਗੀ? ਮਤਲਬ ਦੇਖੋ ਗੁਰੂ ਉਹ ਕਹਿਣ ਕਰਨਗੇ ਕਿ ਸੂਰਜ ਹੁੰਦਾ ਇਹ, ਪਰਮਾਤਮਾ ਨੇ ਸਬ ਕੁਛ ਯਾਨੀ ਕਿ। ਤੇ ਯਾਰ ਇੱਕ ਕੁੜੀ ਹੈਗੀ ਆ ਚੈਨਲ ਨੂੰ ਸਬਸਕ੍ਰਾਈਬ ਕਰਦੀ, ਕਮੈਂਟ ਦੇ ਵਿੱਚ ਲਿਖਦੀ ਲਵ ਯੂ ਸੂਰਜ, ਲਵ ਯੂ ਸੂਰਜ। ਉਹ ਨਾ ਕਰਿਆ ਕਰੋ, ਦੇਖੋ ਸਾਡੀ ਹੈਗੀ ਭਾਬੀ। ਨਹੀਂ ਨਹੀਂ ਕੋਈ ਗੱਲ ਭਾਬੀ, ਤੁਸੀਂ ਬਲੋਗ ਦੇਖ ਕਰੇ ਮੇਰੀ ਗੱਲ ਸੁਣੋ। ਜਿਹੜੇ ਹੁਣ ਪਿਆਰ ਕਰਨ ਵਾਲੇ ਆ ਨਾ, ਜ਼ਰੂਰੀ ਨਹੀਂ ਕਿ ਆਪਾਂ ਕੋਈ ਰਿਲੇਸ਼ਨ ਨੂੰ ਜਾਂ ਕਿਸੇ ਚੀਜ਼ ਨੂੰ ਉਹਨੂੰ ਆਪਾਂ ਆਈ ਲਵ ਯੂ ਕਹਿ ਸਕਦੇ ਹਾਂ, ਹਨਾ। ਜਿਸ ਤਰ੍ਹਾਂ ਹੁਣ ਆਪਾਂ ਡੋਗੀ ਨੂੰ ਪਿਆਰ ਕਰਦੇ ਹਾਂ, ਆਪਾਂ ਨੂੰ ਕਹਿੰਦੇ ਲਵ ਯੂ, ਤਾਂ ਉਹ ਗਲਤ ਥੋੜੀ ਨਾ ਮਤਲਬ ਹੋ ਜਾਏਗਾ। ਇੱਦਾਂ ਕੋਈ ਕਿਸੇ ਨੂੰ ਕੋਈ ਕਹਿੰਦਾ ਨਾ ਆਈ ਲਵ ਯੂ ਟੂ ਉਹਨਾਂ ਨੂੰ, ਅਸੀਂ ਵੀ ਸਾਰੇ ਦਿਲ ਉਹਨਾਂ ਦੀ ਇੱਦਾਂ ਹੀ ਇੱਜ਼ਤ ਕਰਦੇ, ਜਿੱਦਾਂ ਉਹ ਸਾਡੀ ਕਰਦੇ ਨੇ ਇੱਦਾਂ ਹੀ ਕਰਦੇ ਰਹੋ, ਸ਼ੇਅਰ ਕਰਦੇ ਰਹੋ, ਬਹੁਤ ਸਾਰਾ ਪਿਆਰ ਦਿੰਦੇ ਰਹੋ। ਤੇ ਭਾਈ ਇੱਥੇ ਮੌਕੇ ਤੇ ਚੌਕਾ ਮਾਰ ਚੁੱਕੇ ਆ, ਇਨਡਾਇਰੈਕਟਲੀ ਉਹਨਾਂ ਨੇ ਕਿਹਾ ਲਵ ਯੂ ਟੂ। ਇੱਦਾਂ ਦੀ ਫਿਰ ਅਰਮਾਨ, ਤੁਸੀਂ ਉਹੀ ਥੋੜਾ ਟੋਪਿਕ ਤੇ ਲੈ ਗਏ ਹੋ ਨਾ ਗੱਲ, ਉਸੇ ਪਾਸੇ ਲੈ ਗਏ ਹੋ। ਉਹ ਚੀਜ਼ ਉਹ ਵਾਲੀ ਰਿਲੇਸ਼ਨ ਚ ਨਹੀਂ ਮੈਂ ਕਹਿ ਰਿਹਾ। ਅੱਛਾ ਚਲੋ, ਮੈਂ ਵੈਸੇ ਨੋਰਮਲ ਜੀ, ਚਲੋ ਠੀਕ ਹੈ ਭਾਈ, ਭਾਈ ਆਪਾਂ ਆਪਣੇ ਬੱਚੇ ਦੇ ਨੇ, ਠੀਕ ਹੈ ਜੀ, ਬੱਚੇ ਹਾਂਜੀ ਹਾਂਜੀ, ਚਲੋ ਹਾਂਜੀ, ਤੁਹਾਨੂੰ ਪਤਾ ਨਾ ਆਈ ਲਵ ਯੂ ਅਰਮਾਨ। ਹੁਣ ਮੇਰੀ ਗੱਲ ਸੁਣੋ, ਜਿੱਦਾਂ ਆਪਾਂ ਹੁਣ ਕੈਰਮ ਬੋਰਡ ਖੇਲਦੇ ਸੀ, ਕਿੰਨਾ ਯੈਸ ਸੀਗੀ ਉਹਦੇ ਵਿੱਚ, ਮਤਲਬ ਤੁਸੀਂ ਕਿੰਗ ਸੀ। ਓਕੇ, ਹੁਣ ਆ ਗਈਏ ਘਰ ਦੇ ਵਿੱਚ ਸ਼ਤਰੰਜ, ਚੈਸ ਲੈ ਕੇ ਆਇਆ ਸੀ ਮੈਂ ਕੱਲ। ਓਕੇ, ਤੇ ਅਗਰ ਤੁਸੀਂ ਚੈਸ ਨਾਲ ਗੁਫ਼ਤਗੂ ਕਰੋਗੇ ਮੇਰੇ ਨਾਲ, ਤਾਂ ਮੈਨੂੰ ਬਹੁਤ ਵਧੀਆ ਲੱਗੂ। ਚੈਸ ਸੈਕਟਰੀ ਨੇ ਭਾਈ ਵੀਰੇ ਤੈਨੂੰ ਗੱਲ ਦੱਸਾਂ, ਮੈਂ ਕਦੀ ਜ਼ਿੰਦਗੀ 'ਚ ਖੇਡੀ ਨਹੀਂ। ਹਾਂ, ਮੇਰਾ ਇੱਕ ਦੋਸਤ ਹੈਗਾ ਨੰਦਨ ਚੋਪੜਾ, ਨੰਦੂ ਭਾਈ, ਜੋ ਕਿ ਦਿੱਲੀ 'ਚ ਓਪਨ ਚੈਲੰਜ ਟਰੋਫੀ ਜਿੱਤ ਕੇ ਲਿਆ, ਉਹ ਥਰਡ ਪਲੇਸ ਆਈ ਉਹਦੀ, ਥਰਡ ਪਲੇਸ ਆਈ। ਉਹਨੂੰ ਮੈਂ ਪੁੱਛਿਆ ਕੀ ਹੋਇਆ, ਕਹਿੰਦਾ ਮੇਰੀ ਰਾਣੀ ਮਰ ਗਈ। ਮੈਂ ਕਿਹਾ ਭਰਾ ਤੂੰ ਰਾਣੀ ਬਾਅਦ 'ਚੋਂ ਬਾਹਰ ਕੱਢਦਾ, ਹਨਾ, ਤੂੰ ਰਾਣੀ ਨਾ ਪਹਿਲੇ ਬਾਹਰ ਕੱਢ, ਬਿਲਕੁਲ ਤੂੰ ਬੰਦੇ ਕਹਿੰਦਾ ਦੇਖੋ ਕੋਈ ਰਾਣੀ ਖੋ ਕੇ ਲੈ ਗਿਆ ਤੇ, ਠੀਕ ਹੈ ਨਾ। ਮੈਂ ਕਿਹਾ ਭਾਈ ਘੋੜੇ, ਕਹਿੰਦਾ ਘੋੜੇ ਦੀ ਕੋਈ ਵੈਲਿਊ ਨਹੀਂ ਰਹਿੰਦੀ। ਮੈਂ ਕਿਹਾ ਊਂਠ, ਕਹਿੰਦਾ ਊਂਠਾਂ ਦੀ ਕੋਈ ਵੈਲਿਊ ਨਹੀਂ ਰਹਿੰਦੀ। ਮੈਂ ਕਿਹਾ ਰੱਖਦਾ ਦੱਤੇ ਆ, ਚਲੋ ਕੋਈ ਗੱਲ ਨਹੀਂ, ਨੰਦਨ ਚੋਪੜਾ ਜੀ ਨਾਲ ਆਪਾਂ ਲਾਵਾਂਗੇ। ਕਿਸੇ ਦਿਨ ਮੈਂ ਦੁਕਾਨ ਤੇ ਚੱਲ ਜਾਣਾ ਚੈਸ ਲੈ ਕੇ। ਹਾਂ, ਉਹਨਾਂ ਨਾਲ ਖੇਡਾਂਗੇ ਜਾ ਕੇ। ਫਿਰ ਭਾਈ ਨੇ ਕਹਿਣਾ ਵਾ ਕਿ ਦੇਖੋ ਭਾਈ ਵਪਾਰ ਦੇ ਵਿੱਚ ਆਪਾਂ ਖੇਲਣਾ ਨੀ, ਆਪਾਂ ਕਿਸੇ ਦਿਨ ਬਾਹਰ ਬੈਠਾਂਗੇ। ਨਹੀਂ ਨਹੀਂ ਏਦਾਂ ਦੀ ਗੱਲ ਨੀ, ਖੇਡਣ ਲੱਗ ਜੂਗਾ, ਸ਼ੌਪ ਤੇ ਵੀ ਖੇਡਣ ਲੱਗ ਜੂਗਾ, ਖੇਡਾਂਗੇ। ਮੈਂ ਤਾਂ ਕਹਿੰਦਾ ਹੋ ਹੀ ਜਾਂਦੇ ਉਹਨਾਂ ਨੂੰ ਕਿ ਨਹੀਂ, ਨੈਕਸਟ ਬਲੌਗ 'ਚ ਹੋਰ ਕੋਈ ਗੱਲਬਾਤ ਕੁਛ ਪੁੱਛਣਾ ਚਾਹੋ, ਮੈਂ ਤੁਹਾਨੂੰ ਕੁਛ ਪੁੱਛਾਂ ਜਾਂ ਕੁਛ ਗੱਲਬਾਤ ਕਰਦੇ ਹਾਂ ਅੱਜ। ਮਤਲਬ ਤੁਹਾਡੇ ਡਿੰਪਲ ਪੈਂਦਾ ਨਾ ਇੱਥੇ, ਹਾਂਜੀ, ਇਹ ਕਿੱਦਾਂ ਪੈਂਦਾ? ਇਹੀ ਬਸ ਮੇਰਾ ਇੱਕ ਰਾਜ ਹੈ ਸਮਾਰਟ ਦਾ। ਸੋ ਗਾਇਜ਼, ਤੁਸੀਂ ਫਟਾਫਟ ਚੈਨਲ ਨੂੰ ਕੱਲ੍ਹ ਸਬਸਕ੍ਰਾਈਬ, ਜਿਹਨਾਂ ਨੇ ਹਜੇ ਤੱਕ ਨਹੀਂ ਕੀਤਾ, ਅਤੇ ਜਿਹੜੇ ਪੁਰਾਣੇ ਉਹ ਤੁਹਾਨੂੰ ਪਤਾ ਤੁਸੀਂ ਕੀ ਕਰਨਾ, ਲਾਈਕ ਕਮੈਂਟ ਅਤੇ ਸ਼ੇਅਰ। ਪ੍ਰੈਂਕ ਭਾਈ, ਪ੍ਰੈਂਕ ਨਹੀਂ ਆਉਂਦੇ ਪਏ, ਕਹਿੰਦੇ ਪ੍ਰੈਂਕ ਨਹੀਂ ਆਉਂਦੇ ਪਏ। ਪ੍ਰੈਂਕ ਹੁਣ ਮੰਮੀ ਠੀਕ ਹੋਣਗੇ ਤਾਂ ਫਿਰ, ਹਾਂ ਫਿਰ ਹੀ ਪ੍ਰੈਂਕ ਨਹੀਂ। ਐਕਚੁਲੀ ਸਾਨੂੰ ਕੋਈ ਕੁੱਟਣ ਵਾਲਾ ਨਹੀਂ ਨਾ ਹੁੰਦਾ, ਮੈਸੇਜ ਕਰ ਲਿਓ, ਰੀਅਲ ਆਈ ਡੀ ਚ ਮੈਂ ਕਰ ਦਾਂਗਾ ਸਕਰੀਨਸ਼ਾਟ, ਉਹਦੇ ਖਿੱਚ ਕੇ ਮੈਂ ਸਾਈਡ ਤੇ ਰੱਖ ਕੇ ਯਾਦਵੀ ਨੂੰ ਸੈਂਡ ਕਰ ਦਾਂਗਾ। ਯਾਦਵੀ ਦੀ ਆਪਾਂ ਦੇਖਾਂਗੇ ਕੀ ਰਿਐਕਸ਼ਨ ਕੀ ਦਿੰਦੀ ਆ, ਕੀ ਸੋਚਦੇ ਹੋ ਆਪਣੇ ਪਤੀ ਪਰਮੇਸ਼ਰ ਬਾਰੇ। ਬੈਠੇ ਬੈਠੇ ਆਪਾਂ ਇਹੀ ਕੁਛ ਹੀ ਕਰਦੇ, ਆਪਾਂ ਬੈਠੇ ਬੈਠੇ ਆਪਾਂ ਗੱਲਾਂ ਕਰਨੀਆਂ, ਗੱਲਾਂ ਕਰਦੇ ਕਰਦੇ ਆਪਾਂ ਸੋਚ ਲੈਣਾ ਕੁਛ। ਆਪਾਂ ਵੀ ਅੰਜੂ ਨੂੰ ਇੱਕ ਗੱਲ ਕਵਾਂਗੇ ਬਾਅਦ ਚੋਂ, ਉਸ ਚੋਂ ਇੰਨਾ ਗੁੰਦਾ ਯਾਰ ਤੂੰ, ਆਪਾਂ ਮੁੱਕਰੀ ਭਰਾਵਾ ਤੇਰੀ ਆਈ ਡੀ ਆਪਾਂ ਪਾਗਲ ਹੈ, ਤੁਹਾਨੂੰ ਵੀ ਲਾਉਣਾ ਯਾਰ ਇੱਦਾਂ ਕਰਨ ਦੀ। ਸਾਨੂੰ ਦੱਸ ਕੇ ਥੋੜੀ ਕਰੂੰਗਾ, ਹਨਾ, ਮੈਂ ਤਾਂ ਮਤਲਬ ਕਿ ਚੈਟ ਕਰੂਗਾ ਕੁਛ ਕਰੂੰਗਾ, ਚੋਰ ਹੈ ਉਹ ਗਲਤ ਕਰੂਗਾ ਨਾ ਤੇਰੇ। ਬਸ ਸਾਡੀ ਐਕਟਿਵ ਸਕਿੱਲ ਦੇਖੋ ਆਪਾਂ ਤਿਆਰੀ ਕਿੱਦਾਂ ਕਰ ਰਹੇ ਹੈ, ਹੈ ਕਿ ਨਹੀਂ ਸਰ ਜੀ? ਪਰ ਨਹੀਂ, ਏਦਾਂ ਕਰਨਾ ਨਹੀਂ ਚਾਹੀਦਾ, ਹਨਾ, ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣੀ ਚਾਹੀਦੀ, ਆਪਾਂ ਪਿਆਰ ਕੀਤਾ ਹਨਾ, ਸਭ ਕੁਝ ਕੀਤਾ, ਉਸਦੇ ਬਾਵਜੂਦ ਵੀ ਆਪਾਂ ਸਭ ਤੋਂ ਵੱਡਾ ਦਿਲ ਲਈ ਦਿਖਾਉਣਾ ਸਭ ਤੋਂ ਵੱਡਾ ਪਾਪ ਹੈ, ਕਿਸੇ ਦਾ ਦਿਲ ਦਿਖਾਉਣਾ ਸਭ ਤੋਂ ਵੱਡਾ ਪਾਪ ਹੈ ਭਾਈ ਮੇਰੇ। ਆ ਤੇਰੇ ਭਰਾ ਦੀ ਇਸ ਗੱਲ ਦੀ ਫਿਤਰ ਤੇ ਮੈਂ ਦਿਲ ਨਹੀਂ ਦਿਖਾਉਂਦਾ ਕਿਸੇ ਦਾ, ਜ਼ਰੂਰੀ ਨਹੀਂ ਉਹ ਸਿਸਟਮ ਦੇ ਨਾਲ, ਵੈਸੇ ਵੀ ਕਿਸੇ ਦਾ ਮਨ ਨਹੀਂ ਦਿਖਾਉਣਾ ਚਾਹੀਦਾ। ਹਾਂਜੀ, ਤੇ ਤੁਸੀਂ ਵੀ ਯਾਰ ਇੱਕ ਲਾਈਕ ਆਪ ਤੋਂ ਡਿਸਲਾਈਕ ਕਰੋਗੇ ਜਾਂ ਲਾਈਕ ਨਹੀਂ ਕਰੋਗੇ ਵਲੌਗ ਨੂੰ ਦੇਖ ਕੇ, ਫਿਰ ਮੇਰੇ ਦਿਲ ਬਹੁਤ ਠੇਸ ਪਹੁੰਚਦੀ ਹੈ। ਨਹੀਂ ਨਹੀਂ, ਲਾਈਕ ਹੀ ਕਰਨਗੇ, ਆਪਾਂ ਕੋਈ ਗਲਤ ਗੱਲ ਨਹੀਂ ਕੀਤੀ ਹੈ, ਵਧੀਆ ਗੱਲ ਕੀਤੀ ਔਰ ਸਾਰਿਆਂ ਦੇ ਮਨ ਨੂੰ ਇਹ ਗੱਲ ਵਧੀਆ ਲੱਗੂਗੀ। ਕਿਸੇ ਦਾ ਮਨ ਨਹੀਂ ਦੁਖਾਉਣਾ ਚਾਹੀਦਾ, ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣੀ ਚਾਹੀਦੀ, ਬਿਲਕੁਲ, ਠੀਕ ਹੈ। ਆਪਣੇ ਲਾਈਫ ਪਾਰਟਨਰ ਨਾਲ ਵਧੀਆ ਤਰੀਕੇ ਨਾਲ ਚੱਲੋ, ਹੈ ਨਾ, ਸਿਸਟਮ ਦੇ ਨਾਲ ਚੱਲੋ, ਕੋਈ ਹੇਰਾਫੇਰੀ ਨਾ ਕਰੋ, ਧੋਖਾਧੜੀ ਨਾ ਕਰੋ, ਬਸ
ਹੁਣ ਆਪਾਂ ਪਰਮਾਤਮਾ ਬੈਠੇ ਆ ਹੁਣ ਆਪਾਂ ਬੈਠੇ ਆ ਭਾਈ ਕੁਝ ਬੈਠੇ ਬੈਠੇ ਕੁਝ ਮਾੜਾ ਜਿਹਾ ਮਸਤੀ ਮਜ਼ਾਕ ਕਰੀਏ ਕੁਝ ਅੰਦਰ ਅੰਦਰ ਚਲੀਏ ਕੁਝ ਕਰੀਏ ਕ੍ਰੀਏਟੀਵਿਟੀ ਕੋਈ ਦਿਮਾਗ ਲੜਾਓ ਕੁਝ ਕਰਨਾ ਮਸਤੀ ਸੋਚੋ ਕੁਝ ਕੁਝ ਸੋਚੋ ਏਦਾਂ ਦਾ ਕਿ ਗਾਲਾਂ ਪੈਣ ਜਾਂ ਕੁਝ ਹੋਵੇ ਭਜਾ ਨਹੀਂ ਪਤਾ ਹੀ ਚੱਕਰ ਅੱਗੇ ਠੀਕ ਨਹੀਂ ਹੈਗੇ ਜ਼ੋਰ ਦੀ ਬੋਲਣਗੇ ਗਾਲਾਂ ਕੱਢਣਗੇ ਫਿਰ ਹਾਰਡ ਬੀਟ ਤੇ ਮੇਨ ਪੰਗਾ ਗਾਈਸ ਇਹ ਹੈ ਦੀਦੀ ਜੀ ਤਾਂ ਪ੍ਰੋਪਰ ਠੀਕ ਹੋ ਗਏ ਲੈ ਪੰਤਾਲੀ ਮਰਲੇ ਦੀ ਕੋਠੀ ਹੈ ਕਿਦਾਂ ਲੱਗਦੀ ਬਹੁਤ ਸੋਹਣੀ ਵੀਰੇ ਮੈਂ ਤਾਂ ਕਹਿੰਦਾ ਇੱਥੇ ਚਲੋ ਭੋੜ ਅੰਦਰ ਜਾ ਕੇ ਮਿਲਦੇ ਬਿੱਲੀ ਮੇਰੀ ਗੱਲ ਸੁਣ ਸਾਡੀ ਬਿੱਲੀ ਨੀ ਲੱਭੀ ਜਿਹੜੀ ਪਿੰਦੀ ਇੱਥੇ ਮਾਣੋ ਮੈਨੂੰ ਵੀ ਲੱਭੀ ਯਾਰ ਸੋ ਆਪਾਂ ਹੁਣ ਅੰਦਰ ਜਾ ਕੇ ਮਿਲਦੇ ਸੋ ਗਾਈਜ਼ ਨਾਨੀ ਮੰਮਾ ਵੀ ਆ ਚੁੱਕੇ ਆ ਨਾਨੀ ਮੰਮਾ ਤੁਸੀਂ ਗਏ ਕਿੱਥੇ ਸੀ ਵੈਸੇ ਨਾਨੀ ਮੰਮਾ ਲੈ ਕੇ ਆਇਆ ਸੂਟ ਇੱਕ ਤਾਂ ਨਾ ਇਸ ਜਨਾਨੀ ਦੀ ਜਵਾਨੀ ਨਹੀਂ ਟਿਕਦੀ ਲੱਡੂ ਹਨੀ ਰੋਂਦਾ ਪਿਆ ਝੂਠ ਬੋਲਦੇ ਪਿਆ ਮੰਮੀ ਉਹ ਕਹਿੰਦਾ ਪਿਆ ਆਪੇ ਕਿ ਨਹੀਂ ਮੈਂ ਹੁਣ ਘਰ ਚੱਲਾਂ ਘਰ ਜਾ ਕੇ ਫਿਰ ਮੈਂ ਇੱਕ ਵਾਰੀ ਮੰਦਰ ਮੱਥਾ ਟੇਕਣਾ ਮੰਦਰ ਮੱਥਾ ਟੇਕ ਕੇ ਫਿਰ ਮੈਂ ਚੱਲ ਜਾਣਾ ਖੇਲਣ ਖੇਲ ਕੇ ਆ ਕੇ ਫਿਰ ਮੈਂ ਜਾਣਾ ਜਿਮ ਓਕੇ ਨਾਈਸ ਮੈਂ ਜੋ ਕਹਿ ਰਿਹਾ ਹੁਣ ਆਪਾਂ ਕ੍ਰਿਕਟ ਖੇਲ ਕੇ ਫਿਰ ਮੈਂ ਆ ਕੇ ਜਿਮ ਚੱਲ ਜਿਮ ਤੋਂ ਬਾਅਦ ਆ ਕੇ ਤੁਹਾਨੂੰ ਮਿਲਦਾ ਠੀਕ ਹੈ ਰਾਤੀ 8 ਵਜੇ ਮਿਲਦੇ ਹਾਂ ਓਕੇ ਵਾਹ ਠੀਕ ਹੈ ਚੱਲ ਅੰਚੂ ਆਇਆ ਅੜੀ ਕਹਿੰਦੇ ਚਾਬੀ ਕਿੱਥੇ ਅੰਸ਼ੂ ਘਰ ਦੀ ਚਾਬੀ ਲੈ ਲੈ ਡਿੱਕੀ ਮੈਂ ਦੇਖ ਇੱਕ ਵਾਰ ਹੈਗੀ ਬਾਏ ਬਾਏ ਹੁਣ ਆ ਜਾ ਤੂੰ ਬਸ ਮੈਂ ਤੈਨੂੰ ਦੱਸਦਾ ਕੀ ਕਰਨਾ ਤੇ ਕੀ ਨਹੀਂ ਅੰਸ਼ੂ ਵੀ ਸਾਡੇ ਨਾਲ ਅੱਜ ਜੁੜਿਆ ਇਸ ਵਲੋਗ ਦੇ ਵਿੱਚ ਬਹੁਤ ਖੁਸ਼ੀ ਹੋਈ ਮੈਨੂੰ ਬੜਾ ਮਜ਼ਾ ਆ ਰਿਹਾ ਕਿ ਮੈਂ ਅਰਮਾਨ ਠਾਕੁਰ ਵਲੋਗ ਦੇ ਵਿੱਚ ਸ਼ਾਮਿਲ ਹੋਇਆ ਮੈਨੂੰ ਤਾਂ ਏਦਾਂ ਲੱਗ ਰਿਹਾ ਜਿੱਦਾਂ ਮੈਨੂੰ ਜੀਵਨ ਸਾਰਾ ਮੇਰਾ ਹੋ ਗਿਆ ਸਫਲ ਹੋ ਗਿਆ ਡਬਲ ਬਰਫੀ ਲੈਣਾ ਉਸ ਤੋਂ ਬਾਅਦ ਮੈਂ ਮੰਦਰ ਗਿਆ ਮੰਦਰ ਤੋਂ ਬਾਅਦ ਮੈਂ ਖੇਲਣ ਚੱਲ ਗਿਆ ਤਿੰਨ ਮੈਚ ਲੱਗੇ ਮੈਂ ਤਿੰਨੋਂ ਜਿੱਤ ਗਿਆ ਫਿਰ ਉਸ ਤੋਂ ਬਾਅਦ ਹੁਣੇ ਮਤਲਬ ਮੈਂ ਸ਼ੂਟ ਕਰਨਾ ਸੀਗਾ ਥੋੜੀ ਦੇਰ ਪਹਿਲਾਂ ਬਟ ਲਾਈਟ ਚੱਲ ਗਈ 2 ਘੰਟੇ ਦਾ ਕੱਟ ਲੱਗਾ 10 ਵਜੇ ਦੀ ਲਾਈਟ ਗਈ ਹੁਣ ਪੂਰੇ 12 ਵਜੇ 7-8 ਮਿੰਟ ਹੋਏ ਹੋਣੇ ਆ ਤੇ ਹੁਣ ਲਾਈਟ ਆਈ ਹੈ ਹਣਾ ਅੰਜੂ ਗੁੱਡ ਨਾਈਟ ਸੋ ਇਹ ਵਲੋਗ ਇੰਨਾ ਹੀ ਸੀ ਆਈ ਹੋਪ ਤੁਹਾਨੂੰ ਸਾਰਿਆਂ ਨੂੰ ਵਲੋਗ ਦੇਖਣ 'ਚ ਮਜ਼ਾ ਆਇਆ ਹੈਗਾ ਜੇ ਮਜ਼ਾ ਆਇਆ ਤਾਂ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ ਬਾਕੀ ਵੇਟ ਕਰੋ ਕੱਲ੍ਹ ਦੇ ਵਲੋਗ ਲਈ ਜਾਂ ਕੱਲ੍ਹ ਦੇ ਚੈਲੰਜ ਲਈ ਉਹਨੀ ਦੇਰ ਲਈ ਤੁਸੀਂ ਵਲੋਗ ਨੂੰ ਦਿਓ ਪਿਆਰ ਬਾਕੀ ਸਟੇ ਟਿਊਨ ਸਟੇ ਕਨੈਕਟਡ ਵਲੋਗ ਆਉਂਦੇ ਰਹਿਣਗੇ ਲਵ ਯੂ ਸਟੇ ਟਿਊਨ ਆਇਆ
बाय। लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए। अब मैं भी जा रहा हूँ, मुझे पैसों के पीछे भागना है। बाय।